ਹੈਲੋ ਬੇਟਾ, ਕਿਵੇਂ ਹੋ ਸਾਰੇ। ਅੱਜ ਦਾ ਮੁੱਖ ਵਿਸ਼ਾ ਕੁਝ ਕੀਬੋਰਡ ਕੀਬੋਰਡ ਬੇਟਾ ਇਨਪੁਟ ਯੰਤਰ ਹੁੰਦਾ। ਅਸੀਂ ਇਹਦੀ ਵਰਤੋਂ ਕਰਦੇ ਹੋਏ ਕੋਈ ਡਾਟਾ ਜਾਂ ਸੂਚਨਾ ਕੰਪਿਊਟਰ ਨੂੰ ਅਸੀਂ ਇਨਪੁਟ ਕਰਾਉਂਦੇ ਹਾਂ। ਅਸੀਂ ਇਹਦੇ ਕੁਝ ਕੁ ਮਹੱਤਵਪੂਰਨ ਜੋ ਕੀਜ਼ ਨੇ ਉਹਦੇ ਬਾਰੇ ਗੱਲ ਕਰਾਂਗੇ। ਇਹਦੀਆਂ ਕੁੱਲ ਕੀਜ਼ 104 ਹੁੰਦੀਆਂ ਨੇ। ਸਭ ਤੋਂ ਲੰਬੀ ਕੀ ਹੁੰਦੀ ਹੈ ਬੇਟਾ ਸਪੇਸ ਬਾਰ ਕੀ ਕੰਮ ਕਰਦੀ ਹੈ? ਦੋ ਅੱਖਰਾਂ ਦੇ ਵਿਚਕਾਰ ਜਗ੍ਹਾ ਦੇਣ ਲਈ। ਉਸ ਤੋਂ ਬਾਅਦ ਡਿਲੀਟ ਮਤਲਬ ਮਿਟਾਉਣਾ। ਦੋ ਡਿਲੀਟ ਕੀਆਂ ਅਸੀਂ ਯੂਜ਼ ਕਰਦੇ ਹਾਂ, ਇੱਕ ਬੈਕ ਸਪੇਸ ਅਤੇ ਡਿਲੀਟ। ਇਹਨਾਂ ਵਿੱਚ ਕੀ ਫਰਕ ਹੁੰਦਾ ਬੇਟਾ? ਡਿਲੀਟ ਕੀ ਸੱਜੇ ਪਾਸੇ ਵਾਲਾ ਅੱਖਰ ਡਿਲੀਟ ਕਰਦੀ ਹੈ, ਬੈਕ ਸਪੇਸ ਖੱਬੇ ਪਾਸੇ ਵਾਲਾ ਅੱਖਰ ਡਿਲੀਟ ਕਰਦੀ ਹੈ। ਉਸ ਤੋਂ ਬਾਅਦ ਸਪੇਸ ਬਾਰ ਆਉਂਦੀ ਹੈ। ਸਪੇਸ ਬਾਰ ਸਭ ਤੋਂ ਲੰਬੀ ਕੀ ਹੁੰਦੀ ਹੈ? ਇਹ ਅੱਖਰਾਂ ਦੇ ਵਿਚਕਾਰ ਅਸੀਂ ਜਗ੍ਹਾ ਦੇਣ ਲਈ ਇਹਦੀ ਵਰਤੋਂ ਕਰਦੇ ਹਾਂ। ਉੱਪਰ ਵੀ ਲਿਖਿਆ ਸੀ ਬੇਟਾ ਇਹ। ਉਸ ਤੋਂ ਬਾਅਦ ਹੈਗਾ ਬੇਟਾ ਨੁਮੈਰੀਕਲ ਕੀਪੈਡ ਕੀ ਹੁੰਦਾ? ਗਿਣਤੀ ਦੇ ਅੱਖਰਾਂ ਵਾਸਤੇ ਅਸੀਂ ਕੋਈ ਮੈਥ ਦੀ ਕੋਈ ਅੰਕ ਲਿਖਣਾ, ਇਹਦੀ ਗਿਣਤੀ 17 ਹੁੰਦੀ ਹੈ। ਠੀਕ ਹੈ, ਇਹਦੇ ਵਾਸਤੇ ਸਾਨੂੰ ਇੱਕ ਜਿਹੜਾ ਉਹਦਾ ਨਮ ਲੌਕ ਹੁੰਦਾ ਉਹਨੂੰ ਔਨ ਕਰਨਾ ਪੈਂਦਾ। ਗ੍ਰੀਨ ਲਾਈਟ ਚੱਲਦੀ ਹੈ, ਫਿਰ ਇਹ 'ਤੇ ਕੰਮ ਲੈ ਸਕਦੇ ਹਾਂ ਅਸੀਂ। ਉਸ ਤੋਂ ਬਾਅਦ ਅਲਫਾਬੈਟੀਕਲ ਕੀਜ਼ A ਤੋਂ Z ਤੱਕ ਹੁੰਦੀਆਂ ਨੇ, ਇਹਦੀ ਗਿਣਤੀ 26 ਹੁੰਦੀ ਹੈ। ਅਸੀਂ ਕੋਈ ਵੀ A ਤੋਂ Z ਤੱਕ ਕੋਈ ਵੀ ਅੱਖਰ ਲਿਖਣਾ, ਅਸੀਂ ਇਹ ਕੀਜ਼ ਦੀ ਵਰਤੋਂ ਕਰਦੇ ਹਾਂ। ਉਸ ਤੋਂ ਬਾਅਦ ਕੰਟਰੋਲ ਪਲੱਸ ਅਲਟ, ਇਹ ਦੋ ਹੁੰਦੀਆਂ ਨੇ ਦੋਨੇ ਪਾਸੇ। ਇਹ ਕੀਜ਼ ਖੁਦ ਕੰਮ ਨਹੀਂ ਕਰਦੀ, ਪਰ ਕਿਸੇ ਹੋਰ ਕੀ ਨਾਲ ਬੇਟਾ ਮਿਲ ਕੇ ਕੰਮ ਕਰਦੀ ਹੈ। ਜਿਵੇਂ ਕੰਟਰੋਲ ਜਿਵੇਂ S ਸੇਵ ਕਰ ਸਕਦੇ ਹਾਂ ਇਕੱਠੀਆਂ ਕੀਆਂ ਦਬਾ ਕੇ। ਅਲਟ F4 ਦਬਾਉਂਦੇ ਹਾਂ, ਅਸੀਂ ਕਿਸੇ ਪ੍ਰੋਗਰਾਮ ਨੂੰ ਬੰਦ ਕਰ ਸਕਦੇ ਹਾਂ। ਠੀਕ ਹੈ। ਉਸ ਤੋਂ ਬਾਅਦ ਹੈਗਾ ਬੇਟਾ ਫੰਕਸ਼ਨ ਕੀ, ਜਿਹਦੇ ਮੂਹਰੇ F ਲੱਗਿਆ ਹੁੰਦਾ ਬੇਟਾ ਫੰਕਸ਼ਨ ਕੀਜ਼ ਹੁੰਦੀਆਂ ਨੇ। F ਦੀ 1 ਤੋਂ ਲੈ ਕੇ F ਦੀ 12, ਇਹਦੀ ਕੁੱਲ ਗਿਣਤੀ 12 ਹੁੰਦੀ ਹੈ। ਠੀਕ ਹੈ, ਬਾਕੀ ਆਪਾਂ ਫੰਕਸ਼ਨ ਕੀ ਜਿਹੜੀਆਂ 12 ਹੁੰਦੀਆਂ ਨੇ ਇਹਨਾਂ ਦੇ ਕੀ ਕੰਮ ਹੁੰਦੇ ਨੇ ਇਹਦੀ ਵੀਡੀਓ ਆਪਾਂ ਅੱਗੇ ਬਣਾਵਾਂਗੇ। ਠੀਕ ਹੈ ਬੇਟਾ, ਇੰਨਾ ਸਮਝ ਲਓ ਅੱਜ।